अपने बच्चे का सिर लपेट के एक महापुरख पढ़िया करते सन, ताहा मार के मथे ते सिख रोवे जग विच साजना रही। सच्चा पातशाह मेरा ऐडा करड़ा इम्तिहान पाता है, सच्चे पातशाह मेरी दुनिया तो मेरे पोतरा वासी सी, पर सच्चे पातशाह ऐसे बिखड़े राह ने चिकी ने। गुरु प्यारियो सिख बच्चे का सिर लेके जल घर लिया के सास कच्चे चबारे सिर रख दिता, सास मंजे के पुते इधर दिन चढ़िया सेठ ने की वेख्या जो मूह हनेरा सी, सूरज निकलते जा रहा सी, ओह मेरे घर अनाश कौन सुट गया, डेड बॉडी कौन सुट गया। जे सवेरे लोगों नूं पता लग गया मेरी तलाह तां सरकारे दरबारे हो जाएगी। कहंदे ने सोचदा है कि ए साध संग जी डेड बॉडी मेरे घरों कौन ले जा सकता है। मन च ख्याल आया कल सम्मन ते मूसल पैसे मंगन वास्ते आए सन। खालसा जी गुरु दा ए सेठ गुरु दे सिख दे घर पुजदा है, जाके आवाज दित्ती ओ समणा मैनूं ते लोकां ने एवें गुमराह कर दिता जी। क्यों पैसा की केड़ी गल है, अब 500 रुपया मेरे घर कोई ना मुर्दे की लाश सुट गया। आ सिख कहंदे ने सेठ दे घर पुजिया ते चादर दे विच अपने पुत की लाश लपेट के ते अपनी पिठ दे उत्ते रख के ते तुरिया आउंदा। अज जमाना किधर जा रहा है, गुरु दे सिखो जरा ध्यान देना पवेगा। कहंदे ने सिख ने घर लिया के अपने बजरी डेड बॉडी ते जिस मंजे दे उत्ते सिर रखा सी ना अपने बच्चे दे धड़ दे नाल बच्चे दा सिर सासरी जोड़ के ते उत्ते चिट्टी चादर पाती ते प्रशादा बगैर तैयार कर रहा है। पंजवें पातशाह घर आए ने, हरी दस हरी कीर्तन होया ते कहंदे ने पंगता सज गईया ते सतगुरु गुरु अर्जन देव जी कहंदे ने समणा मूसने किथे है, समणा मूसे किथे है, माफ करना गुरु दी ये संगत है। उन्हें आख्या पातशाह कल दा बड़ा थका है, बड़ा काम कर रहा सी महाराज, थका है आराम कर रहा है। अंतर जामी पातशाह ने आख्या ना भाई असि उदू तक प्रशादा नहीं छकना जदू तक तेरा पुत नहीं आवेगा। आख्या पातशाह ओ गूढ़ी नींद सुता है, ओ गूढ़ी नींद सुता है। पातशाह कहंदे ने प्रेमिया तू इंज कर ओनू बुला। आख्या पातशाह कृपा करो मेरी उथे आवाज नहीं जाती। सतगुरु गुरु अर्जन देव ने आवाज दिती, आख्या सिखा साडे कोल समा लै के हुण घर सद के ते आप चुबारे ते चढ़ के सौ गया है, आ संगत दी सेवा कर ते माफ करना नाले सानू प्रशादा छका। गुरु प्यारियो माफ करना सिख दा पुत वैरू वैरू कहंदा कहंदा चुबारे तू उठ के गुरु नानक जी गुरु अर्जन देव मार दे चरणा ते सिर रख के मत्था टेकदा। ए गल्लां ते खालसा दी ममूली गल है, ममूली गल सी नारी ते जो पुरख करावे, पुरख ते जो नारी। खालसा जी सतगुरु गुरु तेग बहादुर मां दे बचना दे नाल कहंदे ने किसे सिख दे करे बच्चे दी बख्शिश होई ते साध संग जी मियां बीवी जदू बच्चा 2 साल दा हो गया ते सतगुरु पातशाह दे चरणां च सुखना उतारन वास्ते आ रहे ने, कुछ मठियाईयां बड़ियां होईयां ने, कुछ माफ करना गुरु प्यारियो कुछ फ्रूट फड़े हुए ने, फल फड़े हुए ने, फलां दी टोकरी फल पाए ने। ते साध संग जी ते इधर बालक गुरु कुठराए दी उम्र सारी 6 साल दी है ते जदू आनंदपुर साहब सिख ते सिख दे घर वाली खालसा जी पुजे ना आनंदपुर साहब पुजे ते सस अगे बालक गुरु गोबिंद राय छोटे छोटे बच्चियां दे नाल खेड रहे सन। कहंदे ने ते अगे वध के बालक गुरु गोबिंद राय ने सिख ते सिख दे घर वाली नूं कहना कीता आ तुहाडे कोल की है, ए डब्बियां च की है, ए टोकरी च की है, बच्चियां वांगू पुछना कीता। ते सिख दे घर वाली आंदी है चल काका ए ते फ्रूट ने, ए ते कुछ लड्डू ने, कुछ मठियाई है, सतगुरु गुरु तेग बहादुर दे बचना नाल साडे घरे बच्चे ने जन्म लिया। ते गुरु साहब कहंदे ने माई असि 15-20 साथी ने मेरे, एक ते लड्डू सानू दे जा। माई आंदी चल चल ए ते सुखना दे लड्डू ने, सता दे लड्डू ने, सतगुरु गुरु तेग बहादुर मार दे चरणा दे विच साध संगत जी जाके ए भेटा असी रखनी है। ते सतगुरु पातशाह कहंदे ने माता इंज कर एक एक लड्डू नहीं देना ते इंज कर अद्धा अद्धा लड्डू दे जा। ओ माई आंदे एक अद्धा लड्डू तां किधे रह गया, माफ करना थोड़ा जिहा लड्डू भी नहीं देना, भोरा मात्र लड्डू नहीं देना। ते गुरु साहब कहंदे ने चंगा फिर माता लड्डू खवाउंदी नहीं ते मुंडा कलाउंदी नहीं, आ कुड़ी नूं कित्थे लई जांदी नूं खालसा जी। साध संगत साध बचन अलादा कहण दी देरी सी, उन्हां दा बच्चा लड़की बन गया कुड़ी बन गया। जेड़े कहंदे ने गुरु गोबिंद सिंह ने बकरे चटकाए ने, तुसी दसवें पासू आम बंदियां वर्गा समझदे हो।
ਤੁਹਾਡੀ ਸ਼ਰਧਾ ਕਿੱਥੇ ਗਈ ਓਏ? ਬੱਕਰੇ ਤੇ ਢਕਾਉਣਾ ਤੇ ਕੰਮ ਕਸਾਈਆਂ ਦਾ ਹੁੰਦਾ, ਖਾਲਸਾ ਜੀ ਕਹੋ ਵਾਹਿਗੁਰੂ। ਕਾਈਆਂ ਦਾ ਕੰਮ ਹੁੰਦਾ ਬੱਕਰੇ ਤੇ ਢਕਾਉਣਾ, ਖਾਲਸਾ ਜੀ ਗੁਰੂ ਤੇ ਮੁਰਦਿਆਂ ਨੂੰ ਜਿਉਂਦੇ ਕਰ ਦਿੰਦਾ। ਜਰਾ ਧਿਆਨ ਦੇਣਾ ਪਵੇਗਾ ਤੇ ਸਾਧ ਸੰਗਤ ਜੀ ਜਦੋਂ ਇਹ ਗੱਲ ਕਹੀ ਤੇ ਮੀਆਂ ਬੀਬੀ ਸਤਿਗੁਰੂ ਗੁਰੂ ਤੇਗ ਬਹਾਦਰ ਮਾ ਦੇ ਚਰਨਾਂ 'ਚ ਪੁੱਜੇ, ਸੁੱਖਣਾ ਰੱਖ ਕੇ ਜੋ ਸ਼ਰਧਾ ਵਜੋਂ ਲੈ ਕੇ ਸਮਾਨ ਆਇਆ ਸੀ, ਸਮਾਨ ਰੱਖਿਆ ਤੇ ਬੇਨਤੀ ਕੀਤੀ, ਮਹਾਰਾਜ ਆਪਦੀ ਕਿਰਪਾ ਨਾਲ ਪੁੱਤ ਹੋਇਆ ਸੀ ਪਰ ਇਹ ਤਾਂ ਲੜਕੀ ਬਣ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਮਾ ਕਹਿੰਦੇ ਤੁਹਾਡੀ ਮੱਤ ਮਾਰੀ ਗਈ, ਵਜੋਂ ਪਿਆਰ ਦਿੱਤਾ ਤੇ ਉਹ ਲੜਕਾ ਬਣ ਗਿਆ। ਨਾਰੀ ਤੇ ਜੋ ਪੁਰਖ ਕਰਾਵੇ ਪੁਰਖਣ ਤੇ ਜੋ ਨਾਰੀ, ਖਾਲਸਾ ਜੀ ਜਰਾ ਧਿਆਨ ਦੇਣਾ ਪਵੇਗਾ। ਗੁਰੂ ਕੀ ਸੰਗਤ ਇੱਕ ਪੈਰ ਦਾ ਸਮਾਂ ਰਹਿ ਕੇ ਜਦੋਂ ਵਾਪਸ ਮੁੜੇ ਨਾ ਖੁਸ਼ੀ ਖੁਸ਼ੀ ਤੇ ਅੱਗੇ ਸਤਿਗੁਰੂ ਗੁਰੂ ਗੋਬਿੰਦ ਰਾਏ ਕਹਿੰਦੇ ਮਾਈ ਬੜੀ ਢੀਠ ਹੈ, ਦੇਖੋ ਕੁੜੀ ਨੂੰ ਪਤਾ ਨੀ ਕਿੱਥੇ ਲਈ ਜਾਂਦੀ। ਖਾਲਸਾ ਜੀ ਕਹਿਣ ਦੀ ਦੇਰੀ ਸੀ ਫਿਰ ਕੁੜੀ ਬਣ ਗਈ। ਜਦ ਕੁੜੀ ਬਣ ਗਈ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਵਾਪਸ ਮੁੜੇ, ਆਖਿਆ ਮਹਾਰਾਜ ਸਾਡਾ ਕਾਕਾ ਤੇ ਫਿਰ ਕੁੜੀ ਬਣ ਗਿਆ। ਗੁਰੂ ਸਾਹਿਬ ਕਹਿੰਦੇ ਦਿਮਾਗ ਖਰਾਬ ਹੈ, ਕਿੱਥੇ ਕੁੜੀ ਹੈ ਮੁੰਡਾ, ਮਾਫ ਕਰਨਾ। ਉਹ ਫਿਰ ਮੁੰਡਾ ਬਣ ਗਿਆ। ਜਦ ਤੀਜੀ ਵਾਰੀ ਫਿਰ ਮੁੜੇ ਤੇ ਸਤਿਗੁਰੂ ਗੁਰੂ ਗੋਬਿੰਦ ਰਾਏ ਕਹਿੰਦੇ ਨੇ ਮਾਈ ਬਹੁਤ ਮਾਈ ਬਹੁਤ ਢੀਠ ਹੈ, ਅਸੀਂ ਤੈਨੂੰ ਪਹਿਲਾਂ ਕਹਿ ਚੁੱਕੇ ਆ ਲੱਡੂ ਖਲਾਉਂਦੀ ਨੀ ਮੁੰਡਾ, ਲੱਡੂ ਖਲਾਉਂਦੀ ਨੀ ਤੇ ਮੁੰਡਾ ਵੀ ਨੀ ਖਲਾਉਂਦੀ, ਯਾਦ ਰੱਖੀ, ਮਾਫ਼ ਕਰਨਾ। ਕਿੱਦਾਂ ਲਈ ਜਾਨੀ ਕੁੜੀ ਨੂੰ? ਫਿਰ ਕੁੜੀ ਬਣ ਗਈ ਤੇ ਜਦ ਪਾਤਸ਼ਾਹ ਦੇ ਚਰਨਾਂ 'ਚ ਪੁੱਜੇ ਤੇ ਜਾ ਕੇ ਆਖਿਆ ਪਾਤਸ਼ਾਹ ਸਾਡਾ ਕਾਕਾ ਫਿਰ ਕੁੜੀ ਬਣ ਗਿਆ। ਪਾਤਸ਼ਾਹ ਕਹਿੰਦੇ ਨੇ ਮਾਈ, ਸਿੱਖ ਨੂੰ ਕਹਿੰਦੇ ਨੇ ਸਿੱਖਾ ਚੱਕਰ ਕੀ ਹੈ? ਮਾਈ ਆਦੀ ਚੱਕਰ ਕੀ? ਛੋਟੇ ਜਿਹੇ ਮੁੰਡੇ ਨੇ ਲੱਡੂ ਮੰਗੇ ਸਨ, ਅਸੀਂ ਆਖਿਆ ਚੁੱਕਣਾ ਦੇ ਲੱਡੂ ਨੇ ਤੁਹਾਨੂੰ ਨੀ ਦੇਣੇ, ਮਾਫ਼ ਕਰਨਾ। ਆਖਿਆ ਇਹ ਲੱਡੂ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਦੇ ਚਰਨਾਂ ਵਿਚ ਜਾ ਕੇ ਰੱਖਣੇ ਨੇ। ਅੰਤਰ ਜਾਮੀ ਪਾਤਸ਼ਾਹ ਨੇ ਅੰਤਰ ਧਿਆਨ ਹੋ ਕੇ ਵੇਖਿਆ ਤੇ ਆਖਿਆ ਮਾਈ ਜਿਹਨੂੰ ਛੋਟਾ ਜਾ ਸਮਝਦੀ ਉਹ ਤਾਂ ਸਮਾਂ ਔਰਤ ਜਾਲਮ ਤੁਰਕ ਰਾਜ ਦੀਆਂ ਜੜਾਂ ਉਖੇੜ ਕੇ ਰੱਖ ਦੇਣਗੇ। ਖਾਲਸਾ ਜੀ ਤੂੰ ਉਹਨੂੰ ਛੋਟਾ ਜਿਹਾ ਸਮਝਦੀ ਏ, ਮਾਫ਼ ਕਰਨਾ। ਤੇ ਗੁਰੂ ਕੀ ਸੰਗਤ ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਕਹਿੰਦੇ ਚੱਲ ਮਾਤਾ ਹੁਣ ਫੈਸਲਾ ਉਹਦੇ ਹੱਥ 'ਚ ਜਿਹਨੂੰ ਛੋਟਾ ਜਿਹਾ ਕਹਿੰਦੀਆਂ। ਕਹਿੰਦੇ ਨੇ ਮਾਈ ਤੇ ਹੁਣ ਸਿੱਖ ਤੇ ਸਿੱਖ ਦੇ ਘਰ ਵਾਲੀ ਸਤਿਗੁਰੂ ਪਾਤਸ਼ਾਹ ਨਾਲ ਤੁਰੇ ਆ ਰਹੇ ਨੇ ਸਾਧ ਸੰਗਤ ਜੀ ਤੇ ਅੱਗੇ ਬਾਲਕ ਗੁਰੂ ਗੋਬਿੰਦ ਰਾਏ ਨੇ ਜਦ ਦੇਖਿਆ ਨਾ ਮੇਰੇ ਪਿਤਾ ਜੀ ਆ ਰਹੇ ਨੇ, ਅੱਖ ਬਜਾ ਕੇ ਬੱਚਿਆਂ ਨੂੰ ਲੱਗੇ ਦੌੜਨ ਤੇ ਪਾਤਸ਼ਾਹ ਨੇ ਆਵਾਜ਼ ਦਿੱਤੀ, ਆਖਿਆ ਬੇਟਾ ਗੋਬਿੰਦ ਰਾਏ ਕਿੱਥੇ ਜਾ ਰਹੇ ਹੈ? ਗੱਲ ਸੁਣ, ਆਪਣੇ ਪਿਤਾ ਦੇ ਆਗਿਆਕਾਰੀ ਪੁੱਤ ਸਨ। ਅੱਗੇ ਵੱਧ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿਚ ਨਮਸਕਾਰ ਕੀਤੀ, ਆਖਿਆ ਹਾਂ ਪਿਤਾ ਜੀ ਕੀ ਹੁਕਮ ਹੈ? ਆਖਿਆ ਬੇਟਾ ਲੈ ਇਸ ਲੜਕੀ ਦਾ ਭਾਵੇਂ ਲੜਕਾ ਬਣਾ ਦੇ ਤੇ ਭਾਵੇਂ ਲੜਕੀ ਬਣਾ ਦੇ। ਗੁਰੂ ਸਾਹਿਬ ਨੇ ਉਸ ਲੜਕੀ ਚੁੱਕੀ ਗੋਦ 'ਚ, ਆਖਿਆ ਮਾਈ ਝੂਠ ਬੋਲਦੀ ਹੈ। ਆਖਿਆ ਕਾਕਾ ਹੱਸ, ਬੱਚਾ ਹੱਸ ਲੱਗ ਗਿਆ। ਸਾਧ ਸੰਗਤ ਜੀ ਕਾਕਾ ਹੋਰ ਆ ਖਿੜਖਿੜਾ ਕੇ ਹੱਸਦਾ ਮਹਾਰਾਜ ਨਾਲੇ ਦੰਦੀਆਂ ਬੱਚਿਆਂ ਨੂੰ ਲੜਕਣੇ ਦੰਦੀਆਂ ਕੱਢਦੇ ਨੇ ਮਾਈ ਵੱਲ ਤੇ ਨਾਲੇ ਸਾਧ ਸੰਗਤ ਕਹਿੰਦੇ ਜੇ ਲੱਡੂ ਖਵਾ ਦਿੰਦੀ ਤਾਂ ਇੰਨੇ ਪੁਆੜੇ ਤੇ ਨਾ ਪੈਂਦੇ। ਸਾਧ ਸੰਗਤ ਜੀ ਮਾਫ਼ ਕਰਨਾ, ਬਾਬਾ ਟੱਲ ਕੀ ਪਕਾਈ ਦੇਵੇ ਕੱਲ। ਖਾਲਸਾ ਜੀ ਇਹ ਜਮਾਨਾ ਇਥੇ ਗੁਰੂ ਪੁੱਤਰ ਸੀ ਬਾਬਾ ਟੱਲ ਰਾਏ, ਬਾਬਾ ਟੱਲ ਰਾਏ ਗੁਰੂ ਪੁੱਤਰ ਸੀ। ਮਾਫ਼ ਕਰਨਾ ਜੇ ਗੁਰੂ ਪੁੱਤਰ ਮਾਫ਼ ਕਰਨਾ, ਗੁਰੂ ਹਰਗੋਬਿੰਦ ਸਮਰ ਦੇ ਪਰਿਵਾਰ ਦੇ ਵਿਚੋਂ ਇੱਕ ਸੁਨਿਆਰਿਆਂ ਦਾ ਮੁੰਡਾ ਜੋ ਬਾਬਾ ਅਟਲ ਰਾਏ ਜੀ ਦਾ ਪਾਣੀ ਸੀ, ਨਿੱਤਾ ਪ੍ਰਤੀ ਪਿੰਡਾਂ ਦੇ ਵਿਚ ਖੁਦੋ ਖੁੰਡੀ ਖੇਡਦੇ ਨੇ, ਇੱਥੇ ਹੋਕੀ ਵਗੈਰਾ ਕਹਿ ਦਿੰਦੇ ਨੇ, ਖਿਦੋ ਖੁੰਡੀ ਵਗੈਰਾ ਬਾਬਾ ਅਟਲ ਰਾਏ ਜੀ ਜਿਨ੍ਹਾਂ ਦੇ ਬਚਪਨ ਤੋਂ ਬਚਨ ਅਟਲ ਹੁੰਦੇ ਸਨ, ਜੋ ਬਚਨ ਰਸਨਾ ਤੋਂ ਨਿਕਲ ਜਾਂਦਾ ਸੀ ਉਹ ਬਚਨ ਟਲਦਾ ਨੀ ਸੀ। ਖਾਲਸਾ ਜੀ ਕਹਿੰਦੇ ਨੇ ਅੱਜ ਕਹਿੰਦੇ ਨੇ ਸੁਨਿਆਰਿਆਂ ਦਾ ਮੁੰਡਾ ਮੋਹਣ ਭਾਦੋਂ ਦਾ ਮਹੀਨਾ ਖੇਡ ਸਾਧ ਸੰਗਤ ਖਿਦੋ ਖੁੰਡੀ ਵਗੈਰਾ ਖੇਡਦੇ ਖੇਡਦੇ ਅੱਜ ਪਾਲੇ ਤੇ ਪਾਲਾ ਕਰੀ ਜਾਂਦੇ ਨੇ ਬਾਬਾ ਅਟਲ ਰਾਏ ਜੀ ਪਾਲੇ ਤੇ ਪਾਲਾ। ਤੇ ਬਾਬਾ ਜੀ ਕਹਿੰਦੇ ਨੇ ਸੁਨਿਆਰਿਆਂ ਨੇ ਮੁੰਡੇ ਮੋਲ ਨੂੰ ਕਹਿੰਦੇ ਨੇ ਤੂੰ ਇਹ ਨਾ ਸਮਝੀ ਕਿ ਮੈਂ ਰੂਹਾਨੀ ਸ਼ਕਤੀ ਤੋਂ ਕੰਮ ਲੈ ਰਿਹਾ, ਮੈਂ ਆਪਣੇ ਸਰੀਰ ਦੀ ਸ਼ਕਤੀ ਤੋਂ ਕੰਮ ਲੈ ਰਿਹਾ, ਸਰੀਰ ਦੇ ਬਲ ਨਾਲ ਖੇਡ ਰਿਹਾ। ਆਖਿਆ ਤਗੜਾ ਹੋ ਕੇ ਖੇਡ। ਤੇ ਮੋਹਣ ਕਹਿੰਦਾ ਬਾਬਾ ਅੱਜ ਤੁਸੀਂ ਪਾਲੇ ਚੜ੍ਹਾ ਤੇ ਕੱਲ ਨੂੰ ਮੈਂ ਦੁਹਾ ਲੂੰਗਾ ਉਤਾਰ ਲੂੰਗਾ। ਬਾਬਾ ਜੀ ਕਹਿੰਦੇ ਬੱਚਿਆਂ ਨੂੰ 9 ਸਾਲ ਦੀ ਉਮਰ, ਆਖਿਆ ਚੱਲ ਚੱਲ ਕਿੱਧਰ ਦਾ ਜੰਮਿਆ ਤੂੰ ਪਾਲੇ ਲਾਉਣ ਵਾਲਾ, ਮਾਫ਼ ਕਰਨਾ। ਤੇ ਦਿਨ ਛਿਪਣ ਤੇ ਗਿਆ ਤੇ ਨਾਲ ਦੇ ਸਾਥੀਆਂ ਆਖਿਆ ਬਾਬਾ ਜੀ ਹੁਣ ਘਰ ਨੂੰ ਚਲੀਏ, ਛੋਟੇ ਛੋਟੇ ਬੱਚਿਆਂ ਨੇ ਆਖਿਆ ਘਰ ਨੂੰ ਚਲੀਏ ਜੀ ਦਿਨ ਛਿਪ ਗਿਆ। ਇੱਧਰ ਸੁਨਿਆਰਿਆਂ ਦਾ ਮੁੰਡਾ ਜਦੋਂ ਘਰ ਨੂੰ ਲੱਗਾ ਮੁੜਨ ਤੇ ਮਾਫ਼ ਕਰਨਾ, ਤੇ ਬਾਬਾ ਅਟਲ ਰਾਏ ਜੀ ਕਹਿੰਦਾ ਓਏ ਮੋਹਣ ਸਵੇਰੇ ਟਾਈਮ ਨਾ ਆ ਜੀ, ਕਿਤੇ ਪਾਲੇ ਦੇਣ ਦਾ ਮਾਰਾ ਆਉਣਾ ਹੀ ਹੈ। ਆਖਿਆ ਬਾਬਾ ਜੀ ਜਰੂਰ ਆਵਾਂਗਾ। ਸੁਨਿਆਰਿਆਂ ਦਾ ਮੁੰਡਾ ਮੋਹਣ, ਗੁਰੂ ਹਰਗੋਬਿੰਦ ਸਮਰ ਦਾ ਬੜਾ ਸ਼ਰਧਾਲੂ ਪਰਿਵਾਰ ਸੀ ਸੁਨਿਆਰਿਆਂ ਦਾ ਪਰਿਵਾਰ, ਕਹਿੰਦੇ ਜਦ ਘਰ ਗਿਆ ਤੇ ਅੱਗੇ ਮੋਹਣ ਦੀ ਪ੍ਰਸ਼ਾਦਾ ਪਕਾਰੀ ਸੀ, ਅੱਗੇ ਬਰਾਮਦੇ ਵਗੈਰਾ ਚ ਗੋਹੇ ਵਗੈਰਾ ਪਏ ਸੀ। ਆਖਿਆ ਬੇਟਾ ਜਾ ਬਰਾਮਦੇ ਵਗੈਰਾ ਦੇ ਵਿਚ ਲੱਕੜੀਆਂ ਗੋਹੇ ਲੈ ਕੇ ਆ। ਸੁਨਿਆਰਿਆਂ ਦਾ ਮੁੰਡਾ ਮਾਂ ਦੇ ਕਹਿਣ ਤੇ
ਜਦੋਂ ਬਰਾਬਰ